हेलो दोस्तों, तुहाड़ा सब दा स्वागत है तुहाडे अपने यूट्यूब चैनल मैथड ऑफ मैथ दे विच। हर रोज़ दी तरह अज फिर अपने कोल जीके दे क्वेश्चन ने। सो सब तो पहला क्वेश्चन अपने कोल है कि 20 फरवरी 1921 ननकाना साहब का कतलेआम जदों होया उस दौरान ननकाना साहब का महंत कौन सी? तो उस समय ननकाना साहब का महंत नारायण दास सी। अगला क्वेश्चन कर दे, भारत के चीफ जस्टिस का अहुदा खाली होने की स्थिति में निम्नलिखित विचों किस नू कार्यकारी चीफ जस्टिस वजो नियुक्त किया जा सकता है? तो वह अदालत का होर जजा विचों एक जिसनों राष्ट्रपति द्वारा नियुक्त किया जाता है उन्होंने एक हो सकता है। पंजाब के लोक नाच डंकारा नू डैश वजो भी दर्शाया जाता है। ਤਾਂ ਗੱਤਕੇ ਦਾ ਨਾਚ ਵੀ ਨੂੰ ਕਿਹਾ ਜਾਂਦਾ ਹੈ। ਅਗਲਾ ਕੁਐਸਚਨ ਕਰਦੇ ਹਾਂ, ਪੰਚਾਇਤ ਸੰਮਤੀ ਦੀ ਚੋਣ 10 ਸਾਲਾਂ ਵਿੱਚ 10 ਸਾਲਾਂ ਦੀ ਮਿਆਦ ਲਈ ਕੀਤੀ ਜਾਂਦੀ ਹੈ, ਤਾਂ ਕਿੰਨੇ ਸਾਲਾਂ ਦੀ ਮਿਆਦ ਲਈ ਕੀਤੀ ਜਾਂਦੀ ਹੈ? ਤਾਂ ਉਹ 5 ਸਾਲਾਂ ਦੀ ਮਿਆਦ ਲਈ ਕੀਤੀ ਜਾਂਦੀ ਹੈ। 2011 ਦੀ ਭਾਰਤ ਦੀ ਜਨਗਣਨਾ ਮੁਤਾਬਕ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਜਨਸੰਖਿਆ ਦੀ ਘਣਤਾ ਸਭ ਤੋਂ ਘੱਟ ਸੀ? ਤਾਂ ਉਹ ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਦੇ ਵਿੱਚੋਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਘੱਟ ਸੀ। ਅਗਲਾ ਕੁਐਸਚਨ ਕਰਦੇ ਹਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਗ੍ਰਾਮ ਪੰਚਾਇਤ ਪੰਚਾਇਤ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਰਾਉਂਦਾ ਹੈ? ਤਾਂ ਉਹ ਰਾਜ ਚੋਣ ਕਮਿਸ਼ਨ ਕਰਾਏਗਾ, ਬਾਕੀ ਹੋਰ ਕਿਸੇ ਦੀ ਜ਼ਿੰਮੇਵਾਰੀ ਨਹੀਂ ਬਣਦੀ, ਨਾ ਕੇਂਦਰੀ ਚੋਣ, ਨਾ ਮੁੱਖ ਚੋਣ ਕਮਿਸ਼ਨ, ਨਾ ਚੋਣ ਕਮਿਸ਼ਨ, ਰਾਜ ਚੋਣ ਕਮਿਸ਼ਨ ਕਰਾਏਗਾ। ਨੈਕਸਟ ਕੁਐਸਚਨ ਕਰਦੇ ਹਾਂ, ਗੋਇੰਦਵਾਲ ਸਾਹਿਬ ਵਿਖੇ ਕਿਹੜੇ ਸਿੱਖ ਗੁਰੂ ਨੇ ਬਾਉਲੀ ਦਾ ਨਾਮ ਨਿਰਮਾਣ ਕਰਾਇਆ? ਤਾਂ ਸ਼੍ਰੀ ਗੁਰੂ ਅਮਰਦਾਸ ਜੀ ਨੇ ਬਾਉਲੀ ਸਾਹਿਬ ਦਾ ਨਿਰਮਾਣ ਕਰਵਾਇਆ ਸੀ। 1951-52 ਵਿੱਚ ਪੈਪਸੂ ਵਿੱਚ ਹੋਈਆਂ ਪਹਿਲੀਆਂ ਆਮ ਚੋਣਾਂ ਤੋਂ ਬਾਅਦ ਹੇਠ ਲਿਖਿਆਂ ਵਿੱਚੋਂ ਕਿਹੜੀ ਪਾਰਟੀ ਸਭ ਤੋਂ ਵੱਧ ਵੋਟਾਂ ਲੈ ਕੇ ਸਰਕਾਰ ਬਣਾਉਣ ਵਾਲੀ ਪਹਿਲੀ ਪਾਰਟੀ ਬਣੀ? ਤਾਂ ਉਹ ਸੀ ਭਾਰਤੀ ਰਾਸ਼ਟਰੀ ਕਾਂਗਰਸ। ਹੇਠ ਲਿਖਿਆਂ ਵਿੱਚੋਂ ਕਿਹੜਾ ਨਾਚ ਉਹਨਾਂ ਦੀਆਂ ਖਾਨਗਾਹਾਂ ਵਿੱਚ ਮੁਸਲਿਮ ਧਾਰਮਿਕ ਪੁਰਸ਼ਾਂ ਦੁਆਰਾ ਕੀਤਾ ਜਾਂਦਾ ਹੈ? ਉਹ ਹੈ ਇੱਕੋ ਇੱਕ ਨਾਲ ਜੁੱਲੀ ਮੁਸਲਿਮ ਪੁਰਸ਼ ਕਰਦੇ ਹਨ। ਪਟਿਆਲਾ ਦੇ ਕਿਲ੍ਹਾ ਮੁਬਾਰਕ ਦੁਆਰਾ ਸਥਾਪਿਤ ਕੀਤਾ ਗਿਆ ਸੀ, ਕਿਹਦੇ ਦੁਆਰਾ ਸਥਾਪਿਤ ਕੀਤਾ ਗਿਆ ਸੀ? ਤਾਂ ਬਾਬਾ ਆਲਾ ਦੁਆਰਾ। ਹੇਠ ਲਿਖਿਆਂ ਵਿੱਚੋਂ ਕਿਹੜਾ ਕਿਲ੍ਹਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਬਚਿਆ ਹੋਇਆ ਹੈ? ਤਾਂ ਇੱਕੋ ਇੱਕ ਕਿਲ੍ਹਾ ਗੋਬਿੰਦਗੜ੍ਹ ਦਾ ਕਿਲ੍ਹਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਹੁਣ ਤੱਕ ਹੈ। ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਧਾਰਨਾ ਨੂੰ ਕਿਸ ਸੰਸ਼ੋਧਨ ਐਕਟ ਵਿੱਚ ਦੁਆਰਾ ਜੋੜਿਆ ਗਿਆ ਸੀ? ਤਾਂ ਉਹ 7ਵਾਂ ਸੰਸ਼ੋਧਨ ਐਕਟ ਸੀ। ਅੱਗੇ ਚੱਲਦੇ ਹਾਂ, ਉਸ ਕਸਬੇ ਵਿੱਚ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਦੀ ਯਾਦ ਵਿੱਚ ਹਰ ਸਾਲ ਡੈਸ਼ ਵਿਖੇ ਇੱਕ ਵੱਡਾ ਮੇਲਾ ਲੱਗਦਾ ਹੈ, ਉਹ ਕਸਬਾ ਹੈ ਬਟਾਲਾ। ਅਨੁਛੇਦ 243Z ਡੈਸ਼ ਨਾਲ ਸੰਬੰਧਿਤ ਹੈ। ਭਾਰਤੀ ਸੰਵਿਧਾਨ ਦਾ ਆਰਟੀਕਲ 243Z ਜਿਹੜਾ ਉਹ ਨਗਰਪਾਲਿਕਾ ਦੇ ਖਾਤਿਆਂ ਅਤੇ ਆਡਿਟ ਨਾਲ ਸੰਬੰਧਿਤ ਹੈ। ਅੱਜ ਦੇ ਆਪਣੇ ਕੁਐਸਚਨ ਇੰਨੀ, ਕੱਲ੍ਹ ਨੂੰ ਫਿਰ ਨਵੇਂ ਕੁਐਸਚਨਾਂ ਦੇ ਨਵੀਂ ਵੀਡੀਓ ਨਾਲ ਮਿਲਾਂਗੇ। ਤਦ ਤੱਕ ਲਈ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ 'ਤੇ ਜ਼ਰੂਰ ਕਰ ਦਿਆ ਕਰੋ।